ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ ਸਾਰੇ? ਅੱਜ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ, ਇੱਕ ਬਹੁਤ ਹੀ ਘੈਂਟ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੀਆਂ ਭੈਣਾਂ, ਮਾਵਾਂ, ਧੀਆਂ, ਜਿੰਨਾ ਵੀ ਹੈ ਨਾ ਤੁਸੀਂ ਭੇਜ ਸਕਦੇ ਹੋ ਉਹਨਾਂ ਨੂੰ ਭੇਜੋ, ਜੇ ਤੁਹਾਨੂੰ ਮੇਰੇ ਤੋਂ ਕੁਛ ਸਿੱਖਣ ਨੂੰ ਮਿਲ ਰਿਹਾ ਤਾਂ। ਬਾਕੀ ਇੱਕ ਤਿੰਨ ਚਾਰ ਮੇਰੇ ਕੋਲ ਕੁਐਸਚਨ ਸੀ, ਉਹਨਾਂ ਦੀ ਵੀਡੀਓ ਸੋਚ ਤਾਂ ਰੱਖੀ ਹੈ ਯਾਰ, ਮੇਰੇ ਕੋਲ ਨਾ ਟਾਈਮ ਨਹੀਂ ਮਿਲਿਆ। ਬਸ ਅੱਜ ਦਾ ਦਿਨ ਮੈਨੂੰ ਦੇ ਦਿਓ, ਕੱਲ੍ਹ ਨੂੰ ਮੈਂ ਉਹ ਵੀਡੀਓ ਪਾਊਂਗੀ, ਹੋ ਸਕਿਆ ਤਾਂ ਮੈਂ ਅੱਜ ਬਣਾ ਲੂੰਗੀ, ਸ਼ਾਮ ਤੱਕ ਨਹੀਂ ਕੱਲ੍ਹ ਬਣਾ ਲੂੰਗੀ, ਮੈਂ ਥੋੜ੍ਹਾ ਨਾ ਬਿਜ਼ੀ ਚੱਲ ਰਹੀ ਸੀਗੀ। ਬਾਕੀ ਮੈਂ ਬਣਾਊਂਗੀ ਵੀਡੀਓ। ਇੱਕ ਤਾਂ ਪ੍ਰਿੰਸ ਕੱਟ ਦਾ ਆਇਆ ਸੀ ਸਵਾਲ, ਬਾਕੀ ਮੈਨੂੰ ਤੁਸੀਂ ਮੈਸੇਜ ਕਰੋ ਵੀ ਕਿਸ ਚੀਜ਼ ਦੀ ਜ਼ਿਆਦਾ ਜ਼ਰੂਰਤ ਆ ਤੁਹਾਨੂੰ, ਹੈ ਨਾ। ਦੇਖੋ ਹੁਣ ਆਪਾਂ ਕੀ ਕੀਤਾ ਸੀ, ਆਪਾਂ ਕਮੀਜ਼ ਦਾ ਪੀਸ ਲਾ ਲਿਆ, ਇਹਦਾ ਆਪਾਂ ਤੀਰੇ ਮੋਢੇ ਦੇ ਨਿਸ਼ਾਨ ਅਜੇ ਲਾਏ ਨਹੀਂ ਹੈਗੇ, ਆਪਾਂ ਕਮੀਜ਼ ਦਾ ਪੀਸ ਲਾ ਲਿਆ। ਇਹਦੇ ਵਿੱਚ ਆਪਾਂ ਕੀ ਕਰਨਾ, ਆਪਾਂ ਇਹਦੇ ਵਿੱਚ ਕਲੀਆਂ ਟਾਈਪ ਲੈਸ ਲਾਉਣੀ ਆ, ਆਪਾਂ ਕੁਛ ਨਿਸ਼ਾਨ ਨਹੀਂ ਲਾਉਣਾ ਇਹਦੇ, ਠੀਕ ਹੈ। ਪਹਿਲਾਂ ਵਿਚਾਲਾ ਕਰਕੇ ਕਰੀਜ਼ ਬਣਾ ਲਓ ਪ੍ਰੈਸ ਦੀ। ਵੈਸੇ ਮੈਂ 4.5 ਵੀ ਲੈਂਦੀ ਹਾਂ, ਪਰ ਇਹਦੀ ਮੈਂ 5 ਲਾਉਂਗੀ ਕਿਉਂਕਿ ਥੋੜ੍ਹੇ ਜਿਹੇ ਹੈਲਦੀ ਨੇ ਇਹ। 5-5 ਇੰਚ ਦੀਆਂ ਆਪਾਂ ਨਿਸ਼ਾਨ ਲਾ ਲਾਂਗੇ ਚੌੜਾਈ ਦੇ। ਆਹ ਦੇਖੋ, ਜੇ ਹੁਣ ਆਹ ਆਪਣਾ ਵਿਚਾਲਾ ਸੀਗਾ, ਵਿਚਾਲੇ ਤੋਂ ਆਪਾਂ ਰੱਖਣਾ ਗਿਆ ਇੱਥੋਂ 5 ਇੰਚ ਐਂ ਕਰਕੇ, ਦੋਨੇ ਸਾਈਡ ਆਪਾਂ ਲਾ ਲਾਂਗੇ। ਇੱਧਰ ਵੀ ਲਾ ਲਿਆ ਆਪਾਂ, ਹੁਣ ਆਪਾਂ ਲਾਵਾਂਗੇ ਦੂਜੇ ਪਾਸੇ, ਠੀਕ ਹੈ। ਬਸ ਆਪਾਂ ਇੱਥੇ ਹੀ ਰੱਖ ਲਓ 10-10 ਇੰਚ ਐਂ ਕਰਕੇ। ਇਹਦੇ ਆਪਾਂ ਕੁਛ ਪੁੱਠੇ ਪਾਸੇ ਬਣੀ ਹੋਈ ਹੈ ਕਰੀਜ਼, ਇੱਦਾਂ ਕਰਕੇ ਆਪਾਂ ਸਾਰੇ ਨਿਸ਼ਾਨ ਲਾ ਲਾਂਗੇ। ਪਹਿਲਾਂ ਆਪਾਂ ਕੀ ਕਰਾਂਗੇ, ਲੈਸ ਲਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਦਾ ਤੀਰਾ ਮੋਢਾ ਕੱਟਾਂਗੇ। ਉਹ ਕਿਵੇਂ ਕੱਟਣੀ ਜੀ, ਮੈਂ ਕਿਹਾ ਫਿਰ ਵੀਡੀਓ ਲੰਬੀ ਹੋ ਜਾਂਦੀ ਹੈ। ਆਹ ਦੇਖੋ, ਜਿਵੇਂ ਇੱਦਾਂ ਫਿਨਿਸ਼ਿੰਗ ਨਾ ਲੱਗੇ ਨਾ, ਇੱਦਾਂ ਹੀ ਆਪਾਂ ਇੱਧਰ ਲਾਵਾਂਗੇ। ਆਪਾਂ ਕੀ ਕਰਨਾ, ਆਪਾਂ ਮੇਨ ਚੀਜ਼ ਭੈਣੋ ਕੀ ਹੁੰਦੀ ਹੈ, ਲੈਸ ਦੀ ਪੁੱਠ ਸਿਰ ਤੁਸੀਂ ਦੇਖ ਲਿਆ ਕਰੋ, ਕਈ ਭੈਣਾਂ ਦੇ ਮੈਂ ਲੱਗੀ ਦੇਖੀ ਹੈ ਲੈਸ, ਉਹ ਪੁੱਠੀ ਹੋਈ ਚੱਲੀ ਜਾਂਦੀ ਉਹਨਾਂ ਦੇ। ਪਹਿਲਾਂ ਜਿਹੜਾ ਆਪਾਂ ਨਿਸ਼ਾਨ ਲਾ ਰੱਖਿਆ ਸੀ ਨਾ ਵਾਲਾ ਨਿਸ਼ਾਨ ਆਪਣਾ, ਠੀਕ ਹੈ, ਇੱਥੋਂ ਆਪਾਂ ਅੰਦਰ ਨੂੰ ਹੀ ਮੂੰਹ ਕਰਕੇ ਰੱਖਣਾ। ਇਹ ਤਾਂ ਪਹਿਲਾਂ ਆਪਾਂ ਕੱਚੀ ਸਿਲਾਈ ਲਾ ਲਾਂਗੇ, ਇੱਕ ਸਿਲਾਈ ਤੁਸੀਂ ਮੋਟੀ ਕਰ ਸਕਦੇ ਹੋ। ਹੁਣ ਆਪਣੀ ਵੀਡੀਓ ਲਗਾਤਾਰ ਆਉਂਦੀਆਂ ਰਹਿਣਗੀਆਂ, ਨਵੇਂ ਨਵੇਂ ਡਿਜ਼ਾਈਨਾਂ ਦੇ ਆਪਾਂ ਸ਼ੂਟ ਤਿਆਰ ਕਰਦੇ ਰਹਾਂਗੇ ਕਿਉਂਕਿ ਹੁਣ ਸੀਜ਼ਨ ਆ ਗਿਆ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਆ ਕਰੋ ਯਾਰ, ਕਮੈਂਟ ਵੀ ਲੱਗਦੇ ਆ ਤਾਂ ਕਰ ਹੀ ਦਿਆ ਕਰੋ। ਦੇਖੋ ਲੈਸ ਆਪਣੀ ਲੱਗ ਚੁੱਕੀ ਆ, ਹੁਣ ਆਪਾਂ ਇਹਨੂੰ ਕਰਾਂਗੇ ਗੁੰਮ, ਵੀ ਆਪਾਂ ਇਹਨੂੰ ਗੁੰਮ ਕਿਵੇਂ ਕਰਨਾ, ਠੀਕ ਹੈ। ਆ ਦੇਖੋ, ਆ ਸਿੱਧੇ ਪਾਸੇ 'ਤੇ ਆਪਾਂ ਲੈਸ ਧਰ ਕੇ ਲਾਈ ਸੀ, ਇਹਨੂੰ ਆਪਾਂ ਇੱਦਾਂ ਕਰ ਲਓ ਐਂ ਕਰਕੇ, ਇਹਨੂੰ ਆਪਾਂ ਐਂ ਕਰਕੇ ਜਿਹੜੀ ਆਪਾਂ ਸਿਲਾਈ ਲਾਈ ਸੀ ਨਾ ਲੈਸ ਦੇ ਉੱਪਰ, ਠੀਕ ਹੈ, ਇਹਨੂੰ ਐਂ ਧਰ ਕੇ ਕੱਪੜਾ ਖਿੱਚ ਖਿੱਚ ਕੇ, ਵੀ ਕਿਤੇ ਆਪਣਾ ਕੱਪੜਾ ਜ਼ਿਆਦਾ ਵੀ ਨਾ ਵੇਸਟ ਹੋਵੇ। ਆਪਾਂ ਸਿਰਫ ਇਕੱਲੀ ਲੈਸ ਦੀ ਕਿਨਾਰੀ ਕਿਨਾਰੀ ਦਿਖਾਉਣ ਬੰਦ ਕਰਨੀ, ਮਤਲਬ ਕਿ ਬਾਕੀ ਆਪਾਂ ਸਾਰਾ ਡਿਜ਼ਾਇਨ ਲੈਸ ਦਾ ਦਿਖਾਉਣਾ। ਤੁਹਾਨੂੰ ਪਤਾ ਲੈਸਾਂ ਕਿਹੜਾ ਸਸਤੀਆਂ ਨੇ। ਜੇ ਉੱਪਰ ਆਪਾਂ ਜਮਾਂ ਸਿਲਾਈ ਬਰੀਕ ਕਰਦੇ, ਉਹਦੇ ਉੱਪਰ ਉੱਪਰ ਸਿਲਾਈ ਲਾ ਲਓ ਕੱਪੜੇ ਦੀ ਜਮਾਂ, ਇਹ ਫਿਰ ਬੈਠ ਜੂਗੀ।
ਆਪਾਂ ਕੀ ਕਰਨਾ, ਪਹਿਲਾਂ ਪੱਲੇ ਅਲੱਗ ਅਲੱਗ ਕਰ ਲੈਣੇ, ਮੇਨ ਪੱਲੇ ਅਲੱਗ ਅਲੱਗ ਕਰਕੇ ਫਰੰਟ ਵਾਲੇ ਪੱਲੇ 'ਤੇ ਪਹਿਲਾਂ ਆਪਾਂ ਲੈਸ ਲਾਉਣੀ, ਫਿਰ ਉਸ ਤੋਂ ਬਾਅਦ ਆਪਾਂ ਤੀਰੇ ਮੋਢੇ ਦੀ ਕਾਟ ਪਾਉਣੀ ਆ, ਪਲੇਟਾਂ ਪਲੂਟਾਂ ਦੇ ਨਿਸ਼ਾਨ ਆਪਾਂ ਬਾਹਰ 'ਚ ਪਾਉਣੇ ਆ। ਇਹ ਆਪਾਂ ਕਿਉਂ ਲਾਉਣੇ ਆ ਪਹਿਲਾਂ ਪਲੇਟਾਂ, ਤਾਂ ਕਿ ਜਿਹੜਾ ਆਪਣਾ ਇਸਦੀ ਕਟਿੰਗ ਕਰਨੀ ਹੈ ਇਹਦੀ, ਹੈ ਨਾ, ਲੈਂਥ ਤਾਂ ਆਪਾਂ ਪ੍ਰੋਪਰ ਹੀ ਲਾ ਲੈਣੀ, ਜੇ ਆਪਣੀ 44 ਇੰਚ ਲੈਂਥ ਆ ਤਾਂ ਆਪਾਂ 3 ਇੰਚ ਐਕਸਟਰਾ ਰੱਖ ਸਕਦੇ ਹੁੰਦੇ ਹਾਂ। ਅਤੇ ਜਿਹੜੀ ਇਹਦੀ ਹਿੱਪ ਦਾ ਨਾਪ ਹੁੰਦਾ, ਜਿਵੇਂ ਕਿ ਹੁਣ ਮੇਰੇ ਕਸਟਮਰ ਦੀ ਹਿੱਪ ਸੀਗੀ 24 ਇੰਚ, 4 ਇੰਚ ਤਾਂ ਆਪਾਂ ਰੱਖਣਾ ਹੀ ਸੀ ਐਕਸਟਰਾ, ਤਾਂ ਆਪਾਂ 1 ਇੰਚ ਵੱਧ ਰੱਖਿਆ ਸੀ, ਮੈਂ ਰੱਖਿਆ ਸੀ 25 ਇੰਚ। ਅਤੇ ਹੁਣ ਜਦੋਂ ਆਪਾਂ ਲੈਸ ਲਾਈ ਆ, ਹੈ ਨਾ, ਲੈਸ ਲਾਈ ਅਤੇ ਫਰੰਟ ਵਾਲਾ ਕੱਪੜਾ ਜਿਹੜਾ ਉਹ ਆਪਣਾ ਪੂਰਾ 24 ਰਹਿ ਗਿਆ ਅਤੇ ਬੈਕ ਵਾਲਾ ਆਪਣੇ ਕੋਲ 25 ਰਹਿ ਗਿਆ, ਤਾਂ ਕਰਕੇ ਹੁਣ ਆਪਾਂ ਇੱਕੋ ਜਿਹੇ ਕਰ ਲਾਂਗੇ। ਇੱਕੋ ਜੇ ਆਪਾਂ ਕਰ ਲਏ, ਉਹਦੀ ਛਾਤੀ ਹੈਗੀ ਆ 22 ਇੰਚ, ਕਮਰ ਹੈਗੀ ਆ 20.5 ਇੰਚ, ਹਿੱਪ ਹੈਗੀ ਆ 24 ਇੰਚ। ਆਪਾਂ ਕੀ ਕਰਾਂਗੇ, ਆਪਾਂ ਇੱਥੋਂ 6.5 ਦਾ ਨਿਸ਼ਾਨ ਲਾ ਲਵਾਂਗੇ, ਠੀਕ ਹੈ, 6.5 ਐਸ ਲੋਟ ਅਤੇ 7 ਐਸ ਲੋਟ, ਠੀਕ ਹੈ। ਜੇ ਆਪਾਂ ਇੱਥੋਂ 6.5 ਲਾਉਣਾ ਤਾਂ ਆਪਾਂ ਇੱਥੋਂ 6 ਵੀ ਲਾ ਸਕਦੇ, 6.25, ਮੈਂ 6.25 ਰੱਖੂੰਗੀ ਇਹਨੂੰ, ਫਿਰ ਇਹਨੂੰ ਆਪਾਂ ਐਂ ਕਰਕੇ ਮਿਲਾ ਦਾਂਗੇ। ਜੇ ਇੱਥੋਂ ਆਪਾਂ 7 ਲਾਉਣਾ ਤਾਂ ਇੱਥੋਂ ਆਪਾਂ 6.5 ਰੱਖ ਸਕਦੇ ਹਾਂ। ਹੁਣ ਆਪਾਂ ਲਾਉਣਾ ਛਾਤੀ ਦਾ ਨਿਸ਼ਾਨ, ਛਾਤੀ ਦਾ ਨਿਸ਼ਾਨ ਆਪਾਂ ਲਾਵਾਂਗੇ 22 ਇੰਚ, 22.5 ਰੱਖ ਲਾਂਗੇ, ਕੁਛ ਕਾਟਾ ਕੁਟਾ 'ਚ ਆ ਜਾਂਦਾ, ਠੀਕ ਹੈ। ਹੁਣ ਇੱਥੋਂ ਆਪਾਂ ਲਾਵਾਂਗੇ 2.5 ਇੰਚ, ਹੁਣ ਇਹਨੂੰ ਐਂ ਕਰਕੇ ਇਹਦੇ ਨਾਲ ਐਂ ਕਰਕੇ ਮਿਲਾ ਲਾਂਗੇ, ਠੀਕ ਹੈ। ਹੁਣ ਇਹ ਹੋ ਗਈ ਕਾਟ ਆਪਣੇ ਬੈਕ ਪੱਲੇ ਦੀ। ਇੱਕ ਭੈਣ ਦੇ ਮੈਨੂੰ ਕਾਫੀ ਸਾਰਾ ਸਵਾਲ ਆਏ ਸੀ, ਉਹ ਮੈਨੂੰ ਕਹਿੰਦੇ ਸੀ ਵੀ ਤੁਸੀਂ ਸਾਨੂੰ ਮੋਢਾ ਕੱਟਣਾ ਦੱਸੋ। ਭੈਣੇ ਮੈਂ ਪਹਿਲਾਂ ਵੀ ਇੱਕ ਵੀਡੀਓ ਪਾ ਚੁੱਕੀ ਹਾਂ, ਠੀਕ ਹੈ, ਫਿਰ ਵੀ ਜੇ ਤੁਹਾਨੂੰ ਨਹੀਂ ਸਮਝ ਆਈ ਇਹਦੇ ਵਿੱਚ, ਮੈਂ ਤੁਹਾਨੂੰ ਪੂਰਾ ਕਲੀਅਰਲੀ ਦੱਸ ਰਹੀ ਹਾਂ। ਹਾਂ ਦੇਖੋ, ਇਹ ਹੋ ਗਈ ਆਪਣੀ ਕਾਟ ਬੈਕ ਵਾਲੇ ਪੱਲੇ ਦੀ, ਇਹ ਬੈਕ ਵਾਲੇ ਪੱਲੇ ਦੀ ਆਪਣੀ ਕਿਵੇਂ ਰਹੀ ਹੈ। ਹੁਣ ਆਪਾਂ ਲਾਉਣੀ ਆ ਫਰੰਟ ਵਾਲਾ ਪੱਲੇ ਦੀ ਕਾਟ, ਆਪਾਂ 14.5 ਇੱਥੋਂ ਜਿਹੜਾ ਆਪਾਂ ਲਾਇਆ ਸੀ ਨਾ ਨਿਸ਼ਾਨ, ਚਲੋ ਸੌਖਾ ਦਿੱਕਤ ਆ ਰਹੀ, ਇੱਥੋਂ ਆਪਾਂ 1/2 ਇੰਚ ਦਾ ਰੱਖ ਲਓ ਐਂ ਕਰਕੇ, ਠੀਕ ਹੈ। ਇਹਦੇ ਨਾਲ ਤੁਸੀਂ ਇੱਕ ਵਾਰੀ ਕਮੀਜ਼ ਦੀ ਕਟਿੰਗ ਕਰ ਲਓ, ਉਸ ਤੋਂ ਬਾਅਦ ਤੁਹਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ ਹੈਗੀ। ਕਿਉਂ ਨਹੀਂ ਲੋੜ ਹੈਗੀ, ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ, ਤੁਸੀਂ ਪਲੇਟਾਂ ਹੀ ਪਾਓਗੇ ਨਾ ਤਾਂ ਵੀ ਤੁਹਾਡਾ ਕੱਪੜਾ ਘੱਟ ਵੱਧ ਕਦੇ ਨਹੀਂ ਰਹੂਗਾ, ਜਮਾਂ ਪ੍ਰੋਪਰ ਸਹੀ ਰਹੂਗਾ। ਆਹ ਦੇਖੋ, ਹੁਣ ਆਪਣੀ 1 ਇੰਚ 'ਤੇ ਲਾਈ ਸੀ, ਇੱਥੇ ਆਪਣੀ 14 ਰਹਿ ਗਈ, ਕਿਉਂਕਿ ਉਹਨਾਂ ਦੀ ਕਾਟ ਹੈਗੀ ਹੈਗੀ 13.5 ਇੰਚ। ਹੁਣ ਆਪਾਂ, ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਇਹ 6.5 ਕਿਉਂ ਰੱਖਿਆ ਸੀ। ਨੋਰਮਲ ਹਰ ਇੱਕ ਦੇ ਗਲੇ ਦੀ ਜਿਹੜੀ ਚੌੜਾਈ ਹੁੰਦੀ ਆ ਉਹ 2.25 ਹੁੰਦੀ ਹੈ, ਵੈਸੇ 2.5 ਹੁੰਦੀ ਹੈ, ਪਰ ਹੁਣ ਹਰ ਇੱਕ 2.25 ਹੀ ਪਾਉਂਦਾ। ਆਹ ਚੀਜ਼ ਆਪਣੇ ਕੋਲ ਰਹੇਗੀ 4 ਇੰਚ ਤਿਆਰ, ਠੀਕ ਹੈ, 4 ਰਹੇਗੀ। ਆਪਾਂ ਨੂੰ ਇਹ ਚੀਜ਼ ਚਾਹੀਦੀ ਆ, ਕੁਛ ਇੱਧਰ ਗਲੇ 'ਚ ਆ ਜਾਓ, ਕੁਛ ਇੱਧਰ ਗਲੇ 'ਚ ਆ ਜਾਓ, ਆਪਾਂ ਨੂੰ ਚਾਹੀਦੀ 3 ਇੰਚ ਤਿਆਰ, ਤਾਂ ਕਰਕੇ ਆਪਾਂ 6.5 ਦਾ ਪ੍ਰੋਪਰ ਹੀ ਨਿਸ਼ਾਨ ਲਾ ਲਿਆ। ਪਹਿਲਾਂ ਮੈਂ ਲਾਉਂਦੀ ਸੀ 7 ਇੰਚ ਦਾ ਨਿਸ਼ਾਨ, ਮੈਂ ਹਰ ਇੱਕ ਨੂੰ ਇਹ ਕਹਿੰਦੀ ਹੁੰਦੀ ਸੀ ਵੀ ਯਾਰ ਮੇਰੇ ਕਰਕੇ ਕਿਸੇ ਦਾ ਸ਼ੂਟ ਨਾ ਖਰਾਬ ਹੋ ਜਾਵੇ, ਨਾ 1/2 ਇੰਚ ਵੱਧ ਕੱਪੜਾ ਲੈ ਲਓ, ਬਾਅਦ 'ਚ ਆਪਾਂ ਕਟਿੰਗ ਕਰ ਲਵਾਂਗੇ। ਤਾਂ ਕਰਕੇ ਹੁਣ ਮੈਂ ਇਹ ਤੁਹਾਨੂੰ ਕਹਿ ਰਹੀ ਹਾਂ ਵੀ 6.5 ਤੁਸੀਂ ਲਾਓ, 7 ਤੁਸੀਂ ਉਹਦਾ ਲਾਉਣਾ ਜਿਹੜੇ ਕਸਟਮਰ ਦੀ ਛਾਤੀ ਹੈਗੀ 24 ਇੰਚ ਅਤੇ 25 ਇੰਚ ਦੇ ਵਿਚਾਲੇ ਵਿਚਾਲੇ, ਉਹਦੀ ਆਪਾਂ ਆਹ ਚੀਜ਼ 7 ਲਾ ਸਕਦੇ ਹਾਂ, 7 ਦਾ ਡੱਬਾ ਬਣਾ ਸਕਦੇ ਹਾਂ। ਜਿਹੜਿਆਂ ਦੀ ਛਾਤੀ 23 ਤੋਂ ਨੀਚੇ ਨੀਚੇ ਆ, 22 ਰੱਖ ਲਓ, ਠੀਕ ਹੈ, 21, 22, 20, ਉਹਨਾਂ ਤੁਸੀਂ 6.5 ਦਾ ਲਾ ਲਓ। ਇਹ ਬਸ ਇਹ ਆਪਣੀ ਆਹੀ ਕੱਟਾਂ ਹੁੰਦੀਆਂ ਨੇ। ਹੁਣ ਆਪਾਂ ਲਾਵਾਂਗੇ ਪਲੇਟ ਦਾ ਨਿਸ਼ਾਨ। ਪਲੇਟ ਦਾ ਤੁਸੀਂ ਨਾਪ, ਵੈਸੇ ਜੇ ਤੁਹਾਡੇ ਕੋਲ ਛੂਟ ਹੈਗਾ ਤੁਸੀਂ ਛੂਟ ਤੋਂ ਵੀ ਲੈ ਸਕਦੇ ਹੋ, ਅਤੇ ਮੇਰੇ ਕੋਲ ਯਾਰ ਮੈਂ ਨਾ ਕਈ ਦਿਨ ਘਰ ਸੀਗੀ,
ਅਤੇ ਪਲੇਟ ਮੈਂ ਲਾ ਲਈ ਆ 11.5 ਸੀਗੀ, ਮੈਂ ਹੋਰ ਗੱਲ ਛੇੜ ਕੇ ਬਹਿ ਗਈ ਵਿੱਚ, 11.5 ਸੀਗੀ, ਅਤੇ ਇਹ ਮੈਂ ਲਾਈ ਹੈ 12 ਇੰਚ, 3.5 ਇੰਚ ਦੀ ਚੌੜਾਈ, 7 ਇੰਚ ਦੀ, ਠੀਕ ਹੈ। ਪੇਟ ਪਲੇਟ ਦੀ ਲੰਬਾਈ, ਲੰਬਾਈ ਉਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿੰਨੀ ਲੈਣੀ ਹੈ। ਮੇਰੇ ਕਸਟਮਰ ਦੀ 8 ਕੁ ਸਹੀ ਆ ਜੂਗੀ, 8 ਲੈ ਲੈਂਦੇ ਆਪਾਂ, ਠੀਕ ਹੈ। ਜਿਹਦੀ ਹਾਈਟ ਜ਼ਿਆਦਾ ਹੁੰਦੀ ਆ ਉਹਦੀ ਤੁਸੀਂ 8 ਲੈ ਸਕਦੇ ਹੋ, ਜਿਹਦੀ ਹਾਈਟ ਘੱਟ ਹੁੰਦੀ ਆ ਉਹਦੀ ਤੁਸੀਂ 7 ਲੈ ਸਕਦੇ ਹੋ। ਹੁਣ ਆ ਗਿਆ ਆਪਣਾ ਆਹ ਪਲੇਟ ਦਾ ਨਿਸ਼ਾਨ, ਆਹ ਪਲੇਟ ਦਾ ਨਿਸ਼ਾਨ ਆਪਾਂ ਇੱਥੇ ਜਮ੍ਹਾਂ ਨੁੱਕਰ 'ਤੇ ਲਾਉਣਾ, ਠੀਕ ਹੈ। ਹੁਣ ਆਪਣੀਆਂ ਆਪਾਂ ਪਾਈ ਇਹਦੇ ਵਿੱਚ ਕਲੀ, ਆਪਣੀ ਆ ਰਹੀ ਕਲੀ ਵਿਚਾਲੇ, ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਪਿੱਛੇ ਕਰ ਲਾਂਗੇ, 1.5 ਇੰਚ 'ਤੇ ਕਰ ਲਾਂਗੇ। ਪਲੇਟਾਂ ਜੇ ਜ਼ਿਆਦਾ ਇੱਥੋਂ ਗੈਪ ਰਹਿ ਜਾਵੇ ਨਾ, ਇਹਨਾਂ ਦਾ ਨੁਕਸਾਨ ਨਹੀਂ ਕੋਈ ਹੁੰਦਾ, ਬਸ ਉਹ ਮੰਨ ਲਾ ਵੀ ਫਿਟਿੰਗ ਥੋੜ੍ਹੀ ਜਿਹੀ ਬੈਠਵੀਂ ਜਿਹੀ ਆ ਜਾਂਦੀ ਹੈ। ਇੱਥੋਂ ਆਪਾਂ ਲਾ 1.75 ਦਾ, ਇੱਥੋਂ ਆਪਾਂ 2 ਦਾ ਲਾ ਲੈਂਦੇ ਹਾਂ, ਠੀਕ ਹੈ। ਨਿਸ਼ਾਨ ਲੱਗਿਆ ਆਪਣਾ 2 ਇੰਚ ਦਾ, ਇੱਥੋਂ ਆਪਾਂ ਰੱਖਣਾ ਗਾ 8 ਇੰਚ, 21x22 ਵਾਲਿਆਂ ਦਾ ਇੱਥੋਂ ਆਪਾਂ 8 ਇੰਚ ਰੱਖਣਾ। ਹੁਣ ਆਪਾਂ ਇਹਨੂੰ ਇਹਦੇ ਨਾਲ ਮਿਲਾ ਦਾਂਗੇ, 8 ਇੰਚ ਆਪਾਂ ਕਿਵੇਂ ਰੱਖਣਾ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਪਲੇਟ ਆਪਾਂ 8 ਦੀ ਲਾਈ ਸੀ ਨਾ, 4 ਇੰਚ ਦਾ ਨਿਸ਼ਾਨ ਲਾ ਲਓ ਇੱਥੇ, ਆਹ ਦੇਖੋ ਜਿਹੜਾ ਆਪਣੀ ਪਲੇਟ ਪਾਈ ਹੁੰਦੀ ਆ ਉਹਦਾ ਅੱਧਾ ਆ ਰਿਹਾ ਨਾ ਇੱਥੋਂ ਤੱਕ, ਜਿਵੇਂ ਹੁਣ ਆਖਿਆ ਇੱਥੋਂ 8 ਆ ਗਿਆ, 8 ਦਾ ਅੱਧਾ ਆ ਗਿਆ 4, 4 ਨੂੰ ਸਿੱਧੀ ਐਂ ਕਰਕੇ ਮਿਲਾ ਦਿਓ। ਜਿਹੜਾ ਆਪਣਾ ਨਿਸ਼ਾਨ ਹੁੰਦਾ ਉਦੋਂ ਆਪਾਂ ਅੱਧਾ ਜਾਂ 1 ਇੰਚ ਉੱਪਰ ਰੱਖਣਾ ਹੁੰਦਾ ਇਹ, ਠੀਕ ਹੈ। ਹੁਣ ਆਪਾਂ ਇਹਦੀ ਕਰ ਲਵਾਂਗੇ ਕਟਿੰਗ, ਅਤੇ ਭੈਣੋ ਇੱਥੇ ਕੱਟ ਜ਼ਰੂਰ ਪਾ ਲਿਆ ਕਰੋ। ਇਹ ਕੱਟ ਕਿਉਂ ਜ਼ਰੂਰੀ ਹੁੰਦਾ? ਜਦੋਂ ਆਪਾਂ ਕਮੀਜ਼ ਦੀ ਫਿਟਿੰਗ ਵਾਲੀ ਸੀਨ ਲਾਉਂਦੇ ਹਾਂ ਉਦੋਂ ਜ਼ਰੂਰੀ ਹੁੰਦਾ। ਇਹਦੇ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੇ ਕਮੀਜ਼ ਦੇ ਵਿੱਚ ਕਾਣ ਤਾਂ ਨਹੀਂ ਪੈ ਰਿਹਾ ਜਾਂ ਆਪਣੇ ਤੋਂ ਪੈ ਚੁੱਕਿਆ। ਜੇ ਪੈ ਚੁੱਕਿਆ ਤਾਂ ਆਪਾਂ ਉਹਨੂੰ ਕੱਢਣਾ ਕਿਵੇਂ ਆ? ਮੈਂ ਕੀ ਕੀਤਾ, ਮੈਂ ਹਫ਼ਤਾ ਸਾਰਾ ਕੈਂਚੀ ਚੱਕੀ ਨਹੀਂ। ਮੈਂ ਘਰੇ ਹੁੰਦੀ ਸੀ, ਮਾਤਾ ਦਾ ਪਰੇਡ ਕਰਾਇਆ ਸੀ ਅਤੇ ਮੈਂ ਹਫ਼ਤਾ ਸਾਰਾ ਕੈਂਚੀ ਚੱਕੀ ਨਹੀਂ ਅਤੇ ਮੇਰੀ ਕੈਂਚੀ ਕਹਿੰਦੀ ਨਾ ਹੁਣ ਤਾਂ ਨਹੀਂ ਮੈਂ ਚੱਲਣਾ। ਅਤੇ ਹੁਣ ਮੈਂ ਇੱਦਾਂ ਦੇਖ ਲਓ ਆਲਸੀ ਅਤੇ ਮੈਂ ਕੈਂਚੀ ਲਵਾਉਣ ਨਹੀਂ ਗਈ। ਹੁਣ ਆਪਾਂ ਕਰਾਂਗੇ, ਹੁਣ ਆਪਾਂ ਲਾ ਲਾਂਗੇ ਪਲੇਟਾਂ ਦੇ ਨਿਸ਼ਾਨ, ਆਹ ਵਾਲੀਆਂ ਜਿਹੜੀਆਂ ਆਪਾਂ ਪਾਈਆਂ ਨੇ ਇਹਨਾਂ ਦੇ ਆਪਾਂ ਸਾਰੇ ਨਿਸ਼ਾਨ ਲਾ ਲਾਂਗੇ। ਚਲੋ ਪਹਿਲਾਂ ਆਪਾਂ ਗਲਾ ਕੱਟ ਹੀ ਲਵਾਂ, ਹੁਣ ਸੂਈ ਹੈ ਨਹੀਂ ਮੇਰੇ ਲੱਗ ਕੇ ਜਾਗੇ। ਪਲੇਟਾਂ ਦੇ ਨਿਸ਼ਾਨ, ਪਲੇਟਾਂ ਨਿਸ਼ਾਨ ਕਿਵੇਂ ਲਾਉਣੇ ਆ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ। ਇਹ ਕੋਈ ਤਿੱਖੀ ਚੀਜ਼ ਲਓ, ਉਹਨੂੰ ਇਹਦੇ ਵਿੱਚ ਖਬੋ ਦਿਓ, ਅਤੇ ਪਰ ਜਿਹੜਾ ਮੈਂ ਜ਼ੋਰ ਲਾ ਰਹੀ ਹਾਂ ਨਾ ਇਹ ਘੱਟ ਲਾਇਆ ਕਰੋ, ਕਿਉਂਕਿ ਮੇਰੇ ਨਾਲ ਕੀ ਹੋਇਆ ਸੀ, ਮੈਂ ਸਾਈਡ ਵਾਲੀ ਉੱਪਰਲੀ ਪਲੇਟ ਦਾ ਨਿਸ਼ਾਨ ਲਾ ਰਹੀ ਸੀ ਇੱਕ ਵਾਰ, ਮੈਂ ਤੁਹਾਨੂੰ ਘਟਨਾ ਦੱਸਦੀ ਹਾਂ ਆਪਦੀ। ਗਰਮੀ ਹਜੇ ਉਦੋਂ ਸਟਾਰਟ ਹੋਈ ਹੋਈ ਸੀਗੀ, ਕੀ ਹੁੰਦਾ ਉਹ ਕੈਮਰਿਕ, ਹਾਂ ਕੈਮਰਿਕ ਕੋਟਨ ਦਾ ਸ਼ੂਟ ਆ ਗਿਆ ਮੇਰੇ ਕੋਲ, ਅਤੇ ਕੀ ਹੋਇਆ ਮੈਂ ਭਾਈ ਐਂ ਕਰਕੇ ਸੂਈ ਖਵੋਈ, ਐਂ ਸੂਈ ਖਵਾਉਣੀ ਥੋੜ੍ਹਾ ਨਾ, ਮੈਂ ਐਂ ਇੱਧਰ ਇੱਧਰ ਉੱਧਰ ਨੂੰ ਉਹਨੂੰ ਘੁਮਾ ਦਿੰਦੀ ਹਾਂ, ਮਤਲਬ ਕਿ ਖਿੱਚ ਜਿਹਾ ਪੈ ਜਾਂਦੀ ਹੈ ਇੱਕ, ਅਤੇ ਉਹ ਕੱਪੜਾ ਤਾਂ ਫਟ ਗਿਆ ਨਾਲ ਹੀ। ਫਿਰ ਮੈਨੂੰ ਪਤਾ ਮੈਂ ਕਿਵੇਂ ਸੈੱਟ ਕੀਤਾ, ਫਿਰ ਪਲੇਟ ਟੇਢੀ ਮੇਢੀ ਕਰਕੇ ਪਲੇਟ 'ਚ ਉਹ ਕੱਪੜਾ ਲਿਆਉਂਦਾ, ਪਹਿਲਾਂ ਕੱਪੜਾ ਰਫੂ ਕੀਤਾ ਫਿਰ ਉਹ ਮੈਂ ਪਲੇਟ 'ਚ ਲੈ ਕੇ ਆਉਂਦਾ। ਤਾਂ ਕਰਕੇ ਭੈਣੋ ਜਿਹੜੀਆਂ ਜਿਹੜੀਆਂ ਘਟਨਾਵਾਂ ਮੇਰੇ ਨਾਲ ਹੁੰਦੀਆਂ ਨੇ ਮੈਂ ਤੁਹਾਨੂੰ ਉਹ ਦੱਸ ਰਹੀ ਹਾਂ। ਹੁਣ ਆਪਾਂ ਕਰਾਂਗੇ, ਹੁਣ ਆਪਾਂ ਗਲੇ ਦੀ ਕਟਿੰਗ ਕਰਾਂਗੇ, ਠੀਕ ਹੈ, ਬੈਕ ਵਾਲੀ ਗਲੇ ਦੀ। ਜੇ ਹੁਣ ਆਪਾਂ ਮੂਰਲਾ 1.75 ਲਵਾਂਗੇ ਤਾਂ ਆਪਾਂ ਬੈਕ ਵਾਲਾ ਵੀ 1.75 ਹੀ ਲਵਾਂਗੇ। ਨਿਸ਼ਾਨ ਆਪਣਾ ਲੱਗਿਆ ਹੋਇਆ ਸੀਗਾ, ਬੈਕ ਵਾਲਾ ਗਲਾ ਹੁੰਦਾ ਸਾਡੀ ਮੈਡਮ ਦਾ 5.5 ਇੰਚ ਭਰ ਦੂਗਾ, ਬੜਾ ਵੱਡਾ ਪਾ ਕੇ ਕਰ ਲਵਾਂਗੇ। ਗਲਾਈ ਮੈਂ ਫਿਰ ਦੇਣ ਲੱਗ ਗਈ ਸੀ, ਤੁਸੀਂ 1.5 ਇੰਚ ਦਾ ਨਿਸ਼ਾਨ ਲਾ ਲਿਆ ਕਰੋ ਇੱਥੋਂ ਨੁੱਕਰ ਤੋਂ, ਇਹ ਇੱਦਾਂ ਕਰਕੇ ਲੈ, ਹੋਰ ਹੀ ਕੁਛ ਹੋ ਗਿਆ। ਜੇ ਮੈਂ ਨੋਰਮਲੀ ਕਟਿੰਗ ਕਰਾਂ ਨਾ ਤਾਂ ਮੇਰੀ ਕੋਈ ਨਿਸ਼ਾਨ ਜਾਂ ਕਾਟ ਕੂਟ ਕੋਈ ਕਿਸੇ ਪਾਸੇ ਨਹੀਂ ਜਾਂਦੀ। ਜੇ ਮੰਨ ਲਾ ਮੈਂ ਨਿਸ਼ਾਨ ਲਾ ਕੇ ਕਟਿੰਗ ਕਰਾਂ, ਮੇਰੇ ਤਾਂ ਮਾਂ ਦੀ ਧੀ ਸਿੱਧੀ ਜਾਂਦੀ ਹੋਈ ਨਹੀਂ ਕਿਸੇ ਪਾਸੇ। ਲਓ ਜੀ ਇਹ ਹੁਣ ਹੋ ਗਿਆ ਆਪਣੇ ਮੰਗੀ ਜੀ ਡਿਜ਼ਾਇਨ ਵਾਲਾ, ਆ ਦੇਖੋ ਹੁਣ ਆਪਾਂ ਗਲਾ ਜੜ ਰਹੇ ਹਾਂ। ਕੱਪੜਾ ਮੈਂ ਲੈ ਲਿਆ,
ਕਮੀਜ਼ ਦੇ ਨਾਲ ਦਾ ਹੀ ਕੱਪੜਾ ਸੀਗਾ ਮੇਰੇ ਕੋਲ, ਹੋਰ ਹੈ ਨਹੀਂ ਸੀ ਕੁਛ। ਅਤੇ ਦੇਖੋ ਪਹਿਲਾਂ ਆਪਾਂ ਦੋ ਗਲੇ ਜੜਾਂਗੇ ਇਹਦੇ ਉੱਪਰ, ਇੱਦਾਂ ਕਰਕੇ ਗਲਾ ਆਪਾਂ ਲੈ ਚੁੱਕੇ ਹਾਂ। ਹੁਣ ਮੇਰੇ ਤੋਂ ਵਾਰ ਵਾਰ ਉੱਪਰ ਨਹੀਂ ਜਾਏਗਾ ਯਾਰ ਟੇਬਲ 'ਤੇ, ਇਹਨਾਂ ਨੂੰ ਉੱਠਿਆ ਉੱਠਿਆ ਮੈਂ। ਪਹਿਲਾਂ ਆਪਾਂ ਦੇਖਣਾ ਆਪਾਂ ਗਲੇ ਦੀ ਲੈਂਥ ਕਿੰਨੀ ਲੈਣੀ ਹੈ, ਠੀਕ ਹੈ। ਜਿਵੇਂ ਕਿ ਆਪਾਂ ਲੈਂਥ ਲੈਣੀ ਹੈ 14 ਇੰਚ, ਠੀਕ ਹੈ। ਇਹਨੂੰ ਜਮਾਂ ਇੱਕੋ ਜਿਹਾ ਕਰਕੇ ਐਵੇਂ ਕਰਕੇ ਪ੍ਰੈਸ ਨਾਲ ਚਿਪਕੇ ਦਿਓ। ਪਹਿਲਾਂ ਕੀ ਕਰੋ, ਪਹਿਲਾਂ ਆਪਾਂ ਨੀਚੇ ਵਾਲਾ ਚਿਪਕੇ ਲੈਂਦੇ, ਠੀਕ ਹੈ। ਗਲਾ ਜ਼ਿਆਦਾ ਡੀਪ ਨਾ ਹੋ ਜਾਵੇ, ਚੌੜਾਈ ਵੱਧ ਨਾ ਜਾਵੇ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਧਿਆਨ ਦੇਵਾਂਗੇ ਇਹਦੇ ਵੱਲ। ਗਲਾ ਆਪਾਂ ਲਾ ਲਿਆ, ਦੇਖੋ ਹੁਣ ਆਪਾਂ ਕਰਾਂਗੇ ਇਹਦੇ ਉੱਪਰ ਇੱਦਾਂ ਕਰਕੇ ਇਹਨੂੰ ਰੱਖਾਂਗੇ। ਇੰਚੀ ਟੇਪ ਆਪਾਂ ਕੋਲ ਹੀ ਰੱਖਣਾ, ਜ਼ਿਆਦਾ ਦੂਰ ਨਹੀਂ ਭਜਾਉਣਾ ਇੰਚੀ ਟੇਪ। ਅਤੇ ਆਪਾਂ ਇਹਨਾਂ ਨੂੰ ਇੱਕੋ ਜਿਹਾ ਕਰਕੇ ਇਹਨਾਂ 'ਤੇ ਆਪਾਂ ਲਾ ਲਓ ਪ੍ਰੈਸ। ਦੇਖੋ ਪ੍ਰੈਸ ਆਪਣੀ ਲੱਗ ਚੁੱਕੀ ਆ। ਡਬਲ ਗਲਾ ਬਣਾ ਰਹੀ ਹਾਂ ਅੱਜ ਮੈਂ, ਪਹਿਲੀ ਵਾਰ ਫਰੰਟ ਵਾਲੇ ਪਾਸੇ ਦੋ ਗਲੇ ਪਾਊਂਗੀ ਭੈਣ, ਤੁਸੀਂ ਦੇਖੀ ਜਾਇਓ ਸ਼ੂਟ ਕਿੰਨਾ ਸਿਰਾ ਲੱਗੂਗਾ। ਵੀਡੀਓ ਨੂੰ ਫੁੱਲ ਦੇਖਿਆ ਕਰੋ ਯਾਰ, ਫਿਰ ਹੀ ਪਤਾ ਲੱਗੂਗਾ ਨਾ ਤੁਹਾਨੂੰ ਵੀ ਮੈਂ ਕਿਸ ਚੀਜ਼ ਦੀ ਕਟਾਈ ਕਿਵੇਂ ਕਰੀ ਆ, ਕਿਸ ਚੀਜ਼ ਦੀ ਕਟਾਈ ਕਿਵੇਂ ਕਰੀ ਆ, ਹੈ ਨਾ। ਪੂਰੀ ਆਪਾਂ ਫਿਨਿਸ਼ਿੰਗ ਨਾਲ ਇਹਦੇ ਉੱਪਰ ਸਿਲਾਈ ਮਾਰਨੀ ਹੈ, ਐਵੇਂ ਨਹੀਂ ਹੈਗਾ ਵੀ ਮਤਲਬ ਲਫਾਹਾ ਜਿਹਾ ਵੱਢ ਦਿਉ। ਪਹਿਲਾਂ ਕੱਪੜਾ ਅੱਧਾ ਅੱਧਾ ਇੰਚੀ ਰੱਖਿਆ ਕਰੋ ਨਾਲ, ਇੱਕ ਤਾਂ ਮੇਰੀ ਕੈਂਚੀ ਮੈਨੂੰ ਰੋਜ਼ ਗਾਲਾਂ ਕੱਢਦੀ ਹੈ, ਪੱਕਾ ਕੱਲ੍ਹ ਨੂੰ ਲਵਾ ਕੇ ਲੈ ਕੇ ਆਉਂ। ਕੱਲ੍ਹ ਨੂੰ ਹੈਗਾ ਸੰਡੇ ਅਤੇ ਕੱਲ੍ਹ ਨੂੰ ਆਪਾਂ ਮਾਰਾਂਗੇ ਛੁੱਟੀ। ਵੈਸੇ ਛੁੱਟੀਆਂ ਐਤੀ ਮੇਰੀਆਂ ਬਹੁਤ ਵਧੀਆ, ਮਨ ਤਾਂ ਨਹੀਂ ਕਰਦਾ ਪਰ ਜਵਾਕ ਜੇ ਕਰਕੇ ਮੈਨੂੰ ਲੱਗਦਾ ਕਰਨੀ ਪੈਣੀ ਆ। ਦੇਖੋ ਜੀ ਗਲੇ ਦੀ ਆਪਾਂ ਕਾਟ ਸ਼ਾਟ ਸਾਰੀ ਕਰ ਲਈ ਆ, ਹੁਣ ਆਪਾਂ ਇਹਨੂੰ ਕੀ ਕਰਨਾ, ਇੱਥੋਂ ਮਤਲਬ ਕਿ ਜਿਹੜਾ ਨਾਲ ਨਾਲ ਕੱਪੜਾ ਇਹਨੂੰ ਆਪਾਂ ਉੱਪਰ ਫੋਲਡ ਕਰ ਲਾਂਗੇ, ਜਿਵੇਂ ਆਪਾਂ ਨੋਰਮਲੀ ਗਲਿਆਂ ਦੇ ਵਿੱਚ ਆਪਾਂ ਕਰਦੇ ਹਾਂ, ਹੈ ਨਾ, ਉਵੇਂ ਫੋਲਡ ਕਰਦੇ ਹਾਂ। ਮਿਲਦੇ ਹਾਂ ਫਿਰ ਆਪਾਂ ਕਮੀਜ਼ 'ਤੇ। ਕੀ ਕਰਦੇ ਹਾਂ, ਕਮੀਜ਼ ਰੱਖਦੇ ਹਾਂ ਸਿੱਧਾ, ਗਲਾ ਰੱਖਦੇ ਹਾਂ ਪੁੱਠਾ। ਇਹਦੇ ਵਿੱਚ ਆਪਾਂ ਕਰਾਂਗੇ ਕਮੀਜ਼ ਰੱਖਾਂਗੇ ਪੁੱਠਾ ਅਤੇ ਗਲਾ ਵੀ ਇਹਦੇ ਉੱਪਰ ਰੱਖਾਂਗੇ ਆਪਾਂ ਪੁੱਠਾ ਜੀ। ਪਹਿਲਾਂ ਤੁਹਾਨੂੰ ਪਤਾ ਹੀ ਹੈ ਜਿਹੜੇ ਨਵੇਂ ਨਵੇਂ ਸਟਿਚਿੰਗ ਸਿੱਖ ਰਹੇ ਆ, ਆਪਾਂ ਇਹਨੂੰ ਪਹਿਲਾਂ ਬਚਾ ਲਓ, ਕੱਚਾ ਕਰ ਲਿਆ ਕਰੋ। ਇੱਥੇ ਤੁਸੀਂ ਪਹਿਲਾਂ ਪੈਨ ਵੀ ਲਾ ਸਕਦੇ ਹੋ ਕਿਉਂਕਿ ਗਲਾ ਥੋੜ੍ਹਾ ਜਿਹਾ ਵੱਡਾ ਹੋ ਗਿਆ। ਗਲਾ ਵੱਡਾ ਹੋਇਆ ਕਰਕੇ ਨਾ ਫਿਰ ਆਪਾਂ ਨੂੰ ਸਮਝ ਨਹੀਂ ਆਉਂਦਾ ਵੀ ਪਤਾ ਨਹੀਂ ਕਿੰਨਾ ਕੁ ਕੱਪੜਾ ਸਹੀ ਜਾ ਰਿਹਾ ਕਿੰਨਾ ਕੁ ਗਲਤ ਜਾ ਰਿਹਾ, ਹੈ ਨਾ। ਹੁਣ ਆਪਾਂ ਇੱਥੋਂ ਹੀ ਸੂਈ ਇਹਦੇ ਵਿੱਚ ਹੀ ਰੱਖਣੀ ਆ, ਇੱਥੋਂ ਆਪਾਂ ਮਸ਼ੀਨ ਆਪਣੀ ਘੁਮਾ ਲੈਣੀ ਆ, ਮਸ਼ੀਨ ਨਹੀਂ ਘੁਮਾਉਣੀ ਅਤੇ ਆਪਾਂ ਕੱਪੜਾ ਘੁਮਾ ਲੈਣਾ ਆਪਣਾ, ਹੈ ਨਾ, ਜਿਹੜਾ ਵੀ ਆਪਣੇ ਹੱਥ 'ਚ ਹੋਊਗਾ। ਹੋਰ ਕਿਤੇ ਮਸ਼ੀਨ ਘੁਮਾ ਲਓ ਅਤੇ ਬਾਅਦ 'ਚ ਕਹੋ ਵੀ ਸਾਡੀ ਖਿੱਚ ਤੋਂ ਵੱਧ ਕਰਾਈ ਆ। ਆਹ ਦੇਖੋ ਜਿਵੇਂ ਡਿਜ਼ਾਇਨ ਹੁੰਦਾ ਭੈਣੋ ਸੇਮ ਉੱਦਾਂ ਹੀ ਨਾਲ ਨਾਲ ਲਾਇਆ ਕਰੋ, ਕਿਉਂਕਿ ਫਿਰ ਡਿਜ਼ਾਇਨ ਹੀ ਖਤਮ ਹੋ ਜਾਂਦਾ ਜਦੋਂ ਆਪਣੀ ਮਸ਼ੀਨ ਮਾੜੀ ਮੋਟੀ ਇੱਧਰ ਉੱਧਰ ਘੁੰਮ ਜਾਂਦੀ ਹੈ।
ਫਿਰ ਕਸਟਮਰ ਦਿੰਦਾ ਲਾਂਭੇ ਵੀ ਕਿਹਾ ਕੁਛ ਹੋਰ ਸੀ, ਬਣਾ ਕੁਛ ਹੋਰ ਦਿੱਤਾ। ਹਾਂਜੀ, ਆਪਣੀ ਫ੍ਰੀ ਕਲਾਸ 1 ਤਰੀਕ ਤੋਂ ਸਟਾਰਟ ਆ। ਜਿਹੜੀਆਂ ਵੀ ਭੈਣਾਂ ਸਿੱਖਣਾ ਚਾਹੁੰਦੀਆਂ ਨੇ, ਮੇਰਾ ਨੰਬਰ ਦਿੱਤਾ ਹੁੰਦਾ ਜੀ ਡਿਸਕ੍ਰਿਪਸ਼ਨ 'ਚ, ਉਹਦੇ ਤੋਂ ਮੈਨੂੰ ਤੁਸੀਂ ਫੋਨ ਕਰ ਸਕਦੇ ਹੋ ਜਾਂ ਵਟਸਐਪ 'ਤੇ ਆਪਣੀ ਸ਼ੀਟ ਬੁੱਕ ਕਰਾ ਸਕਦੇ ਹੋ। ਇੱਥੋਂ ਵੀ ਪੂਰਾ ਪੱਕਾ ਕਰ ਦਿਓ ਆਪਾਂ। ਹੁਣ ਆਪਾਂ ਇਹਦੀ ਕਰਾਂਗੇ ਕਟਿੰਗ, ਗਲਾ ਆਪਣਾ ਬਣ ਗਿਆ। ਹੁਣ ਆਪਾਂ ਕਟਿੰਗ ਇਹਦੀ ਆਪਾਂ ਜਿਹੜੀ ਸਿਲਾਈ ਮਾਰਨੀ ਹੈ ਨਾ, ਉਹ ਸਿਰਫ ਇੱਥੋਂ ਇੱਥੋਂ ਇਹਦੇ ਨਾਲ ਨਾਲ ਹੀ ਮਾਰਨੀ ਆ। ਆਹ ਚੀਜ਼ ਆਪਾਂ ਵੈਸੇ ਰੱਖਣੀ ਆ। ਮੇਰੇ ਨਾਲ ਇੱਕ ਕੀ ਹੋਇਆ, ਮੈਂ ਸ਼ੂਟ ਬਣਾਇਆ ਆਪਣੇ ਘਰ ਬਣਾਇਆ ਸੀ ਕਿਸੇ ਫੈਮਿਲੀ ਦਾ, ਉਹਦੇ ਵਿੱਚ ਕੀ ਹੋਇਆ ਕੱਟ ਪਾ ਦਿੰਦਾ ਮੈਂ। ਨੋਰਮਲ ਤਾਂ ਮੈਂ ਕੱਟ ਇੱਦਾਂ ਹੀ ਪਾਉਣੀ ਆ, ਉਹ ਪਤਾ ਨਹੀਂ ਕੱਟ ਡੂੰਘਾ ਚਲ ਗਿਆ ਅਤੇ ਉਹ ਮੁੜ ਕੇ ਮਾਤਾ ਨੇ 2-3 ਵਾਰੀ ਪਾਇਆ, ਚੌਥੀ ਵਾਰ ਇੱਥੋਂ ਆਹ ਵਾਲੀ ਚੀਜ਼ ਵਿੱਚੋਂ ਨਿਕਲੀ। ਫਿਰੇ ਫਿਰ ਹੁਣ ਗਰੀਬ ਵਿਚਾਰਾ ਕੀ ਕਰੇ, ਗਾਲਾਂ ਗੁਲਾਂ ਲੈ ਕੇ ਉੱਤੇ ਸਿਲਾਈ ਮਾਰਤੀ। ਚੱਲ ਮੇਰਾ ਭਾਈ, ਇਹਦੇ ਨਾਲੋਂ ਚੰਗਾ ਭੈਣ ਪਹਿਲੇ ਧਿਆਨ ਦੇ ਲਿਆ ਕਰੋ ਹੋਰ ਕਿਤੇ ਮੇਰੇ ਨੂੰ। ਹੁਣ ਆਪਾਂ ਇੱਦਾਂ ਗਲਾ ਪਲਟਾ ਲਿਆ, ਗਲਾ ਪਲਟਾ ਕੇ ਹੁਣ ਇਹਦੇ ਉੱਪਰ ਆਪਾਂ ਇੱਕ ਕੱਚੀ ਸਿਲਾਈ ਮਾਰਾਂਗੇ। ਠੀਕ ਹੈ, ਕੱਚੀ ਸਿਲਾਈ ਆਪਾਂ ਸਾਰੇ ਗਲੇ 'ਤੇ ਨਹੀਂ ਮਾਰਨੀ, ਸਿਰਫ ਇੰਨੇ ਇੰਨੇ ਥਾਂ 'ਚ ਹੀ ਮਾਰਨੀ ਹੈ। ਪੂਰੀ ਵਧੀਆ ਫਿਨਿਸ਼ਿੰਗ ਨਾਲ ਗਲਾ ਗੁਲਾ ਬਣਾਇਆ ਕਰੋ, ਕਿਉਂਕਿ ਆਪਣੀ ਟੇਲਰਾਂ ਦੀ ਇੱਜ਼ਤ ਦਾ ਸਵਾਲ ਹੁੰਦਾ ਯਾਰ। ਆਪਾਂ ਨੂੰ ਮੁੜ ਕੇ ਅਗਲਾ ਕੇ ਕਹਿਣ ਦਾ ਲੈ ਤੁਹਾਡਾ ਆਹ ਹੋ ਗਿਆ, ਤੁਹਾਡਾ ਜਾ ਹੋ ਗਿਆ। ਚਲੋ ਘਰੇ ਤਾਂ ਉੱਦੜਾ ਉੱਦੜਾ ਹੀ ਚਲਾਈ ਲਈ ਜਾਂਦੀ ਹੈ, ਪਰ ਬਾਹਰ ਥੋੜ੍ਹਾ ਜਿਹਾ ਕੰਮ ਸਫਾਈ ਨਾ ਕਰਿਆ ਕਰੋ ਯਾਰ। ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਤੁਸੀਂ, ਜਿੰਨੇ ਆ ਵੀ ਭੈਣਾਂ ਕੱਪੜੇ ਬਣਾਉਂਦੀਆਂ ਨੇ ਹੈ ਨਾ, ਜਾਂ ਕਸਟਮਰ ਦੇ ਵੀ ਸਟਿਚ ਕਰਦੀਆਂ ਨੇ, ਉਹਨਾਂ ਨੂੰ ਘਰ ਦੇ ਕੱਪੜੇ ਬਣਾਉਣ ਦਾ ਟਾਈਮ ਲੱਗ ਜਾਂਦਾ ਹੁੰਦਾ? ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਘਰ ਦੇ ਕੱਪੜੇ ਬਣਾਉਣ ਦਾ ਟਾਈਮ ਲੱਗਦਾ। ਨਹੀਂ ਐਵੇਂ ਨਹੀਂ ਅਸੀਂ ਹੁਣ ਆਪਾਂ ਕਰਨਾ, ਹੁਣ ਆਪਾਂ ਚੱਕਣੀਆਂ ਨਾਲ ਮੈਚ ਕਰਦੀ ਲੈਸ, ਲੈਸ ਨਾਲ ਚੱਕ ਕੇ ਆਪਾਂ, ਜੇ ਤੁਹਾਡਾ ਇੱਧਰਲਾ ਹੱਥ ਚੱਲਦਾ ਤੁਸੀਂ ਇੱਧਰਲੇ ਹੱਥ ਤੋਂ ਚੱਕ ਕੇ ਲਾ ਸਕਦੇ ਹੋ, ਬਟ ਮੈਨੂੰ ਪਤਾ ਨਹੀਂ ਕਿਉਂ ਇੱਧਰਲੇ ਹੱਥ ਤੋਂ ਹੀ ਲਾਉਣੀ ਕਿਉਂ ਵਧੀਆ ਲੱਗਦੀ ਆ, ਮਤਲਬ ਕਿ ਖੱਬੇ ਤੋਂ ਸੱਜੇ ਪਾਸੇ ਜਾਂਦੀ ਮੈਨੂੰ ਅੱਛੀ ਲੱਗਦੀ ਹੈ। ਹੁਣ ਆਪਾਂ ਕਰਾਂਗੇ, ਹੁਣ ਆਪਾਂ ਬਰੇਕ ਸਿਲਾਈ ਕਰਨਾ। ਮੈਨੂੰ ਨਾ ਕਦੇ ਕਦੇ ਖਿੱਚ ਬਹੁਤ ਚੜ੍ਹਦੀ ਆ। ਆਹ ਦੇਖੋ ਹੁਣ ਆਪਾਂ ਲੈਸ ਇਹਦੇ ਨੀਚੇ ਤਰ ਕੇ ਲਾ ਲਈ ਸੀ, ਤੋਂ ਬਾਅਦ ਦਿਖਾ ਦਾਂ। ਸਾਰੀ ਵੀਡੀਓ ਮੈਂ ਫੋਨ ਬੰਦ ਨਹੀਂ, ਮਤਲਬ ਕਿ ਐਰੋਪਲੇਨ ਮੋਡ 'ਤੇ ਲਾ ਕੇ ਬਣਾਈ ਵੀਡੀਓ, ਅਤੇ ਆਹ ਗਲੇ ਵਾਲੇ ਮੌਕੇ 'ਤੇ ਮੈਂ ਫੋਨ ਨੂੰ ਔਫ ਕਰਨਾ ਗਈ ਭੁੱਲ, ਅਤੇ ਵਿੱਚ ਕਿਸੇ ਦਾ ਆ ਗਿਆ ਫੋਨ। ਬੜੀ ਖਿੱਚ ਚੜ੍ਹਦੀ ਹੈ ਮੈਨੂੰ, ਸਾਰੀ ਮੇਰੀ ਮਿਹਨਤ 'ਤੇ ਪਾਣੀ ਪੈ ਗਿਆ। ਦੇਖੋ ਹੁਣ ਆਪਾਂ ਬਿਲਕੁਲ ਪੂਰੀ ਸਫਾਈ ਨਾਲ ਲਾਉਣੀ ਹੈ ਲੈਸ ਆਪਾਂ, ਕਿਉਂਕਿ ਗਲਾ ਆਪਣਾ ਨਾ ਮੇਨ ਹੁੰਦਾ। ਜੇ ਆਪਾਂ ਗਲੇ 'ਤੇ ਫਿਨਿਸ਼ਿੰਗ ਨਾ ਦਿੱਤੀ ਤਾਂ ਸਮਝੋ ਫਿਰ ਸ਼ੂਟ ਸਿਉਣ ਦਾ ਆਪਣਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਗਲਾ ਮੇਨ ਹੁੰਦਾ, ਇੱਥੇ ਹਰ ਇੱਕ ਦੀ ਨਿਗਾਹ ਵੱਜਦੀ ਹੈ। ਫਿਰ ਤੁਹਾਨੂੰ ਪਤਾ ਆਪਣੀ ਮਸ਼ਹੂਰੀ ਵੀ ਤਾਂ ਗਲੇ ਤੋਂ ਹੀ ਹੁੰਦੀ ਆ। ਹੁਣ ਜੇ ਕੋਈ ਕਿਸੇ ਨੂੰ ਪੁੱਛੂਗਾ ਵੀ ਸ਼ੂਟ ਕਿਤੋਂ ਬਣਾਇਆ ਸੀ ਗਲਾ ਦੇਖ ਕੇ, ਹੈ ਨਾ, ਫਿਰ ਅਗਲਾ ਮੇਰਾ ਨਾਂ ਲਊਗਾ, ਫਿਰ ਆਪਣੀ ਫ੍ਰੀ 'ਚ ਹੋਊਗੀ ਮਸ਼ਹੂਰੀ। ਤਾਂ ਕਰਕੇ ਆਪਾਂ ਜਿੰਨੀ ਵੀ ਸਫਾਈ ਆ ਸਾਰੀ ਗਲੇ 'ਤੇ ਦੇ ਦੇਣੀ ਆ, ਬਾਕੀ ਚਾਹੇ ਜਿੱਦਾਂ ਮਰਜ਼ੀ ਹੁੰਦਾ। ਫਿਰ ਮੈਂ ਕਹਾਵਤ ਨਹੀਂ ਸੁਣਾ ਰਹੀ ਸੀਗੀ ਹੁਣ ਹੁਣ ਪਹਿਲਾਂ ਵੀ ਉੱਠਦੇ ਬੈਠੇ ਨੂੰ ਵੀ ਕੁੱਤਾ ਵੱਢ ਜਾਂਦਾ, ਮੇਰੇ ਨਾਲ ਉਹ ਕੰਮ ਹੋ ਰਿਹਾ ਨਹੀਂ ਹੋ ਰਿਹਾ ਬਚ ਗਈ। ਮੇਰੇ ਨਾਲ ਪਹਿਲਾਂ ਬਹੁਤ ਹੋਇਆ ਪਰ ਅੱਜ ਨਹੀਂ ਹੋਇਆ, ਪਤਾ ਨਹੀਂ ਕੀ।
ਬਾਬੇ ਦੀ ਕਿਰਪਾ ਰਹੀ, ਲੈਸ ਆਪਣੇ ਕੋਲ ਵਾਧੂ ਹੈ ਨਾ। ਹਾਂ ਬਹੁਤ ਆ। ਆਹ ਦੇਖੋ ਆਪਣਾ ਨੈਕ ਡਿਜ਼ਾਇਨ, ਇੱਥੇ ਵੀ ਆਪਾਂ ਲੈਸ ਲਾ ਦੇਵਾਂਗੇ। ਬੜਾ ਹੀ ਘੈਂਟ ਬਣੂਗਾ ਸੂਟ। ਇਹ ਜੋ ਸੂਟ ਆ ਨਾ, ਇਹ ਇੱਕ ਮੈਡਮ ਦਾ ਸੂਟ ਆ ਜਿਹੜੀ ਕਿ ਮੇਰੇ ਦਿਲ ਦੇ ਬਹੁਤ ਹੀ ਜ਼ਿਆਦਾ ਹੀ ਜ਼ਿਆਦਾ ਹੀ ਜ਼ਿਆਦਾ ਹੀ ਨੇੜੇ ਨੇ। ਮੈਨੂੰ ਮਤਲਬ ਕਹਿਣ ਲੱਗਦਾ ਵੀ ਜੇ ਉਹ ਮੇਰੀ ਜ਼ਿੰਦਗੀ 'ਚ ਨਾ ਆਉਂਦੇ ਅੱਜ ਤੋਂ 10 ਸਾਲ ਪਹਿਲਾਂ ਤਾਂ ਸ਼ਾਇਦ ਮੈਂ ਇੱਥੇ ਨਾ ਹੁੰਦੀ। ਪਤਾ ਨਹੀਂ ਮੈਂ ਕਿੱਥੇ ਹੁੰਦੀ, ਕੀ ਕਰਨਾ ਸੀ, ਕਿਉਂਕਿ ਬੰਦੇ ਦੇ ਹਾਲਾਤਾਂ ਦਾ ਪਤਾ ਨਹੀਂ ਨਾ ਹੁੰਦਾ ਵੀ ਕਿੱਦਾਂ ਕਿੱਦਾਂ ਹੁੰਦੇ ਨਾ ਬੰਦੇ ਦੇ ਹਾਲਾਤ। ਆਏ ਨਹੀਂ ਪਤਾ ਮੈਂ ਕਿਸੇ ਮਿਸਤਰੀ ਨਾਲ ਬੱਠਲ ਚੱਕੀ ਜਾਂਦੀ ਹੁੰਦੀ। ਮਜ਼ਾਕ, ਕਿਉਂਕਿ ਮੈਂ ਪਹਿਲਾਂ ਪਿੰਡ 'ਚ ਕੱਪੜੇ ਸਟਿੱਚ ਕਰਦੀ ਸੀਗੀ। ਪਿੰਡ 'ਚ ਤੁਹਾਨੂੰ ਪਤਾ ਹੀ ਹੈ ਕਿੰਨਾ ਉਧਾਰ ਪੈਂਦਾ ਅਤੇ ਪਿੰਡ ਵਾਲੇ ਲੋਕਾਂ ਦਾ। ਨਹੀਂ ਯਾਰ, ਮੈਂ ਮੇਰੇ ਕਹਿਣ ਦਾ ਮਤਲਬ ਨਹੀਂ ਵੀ ਲੋਕ ਮਾੜੇ ਨਹੀਂ ਹੈਗੇ, ਪਰ ਪਤਾ ਨਹੀਂ ਕਿਉਂ ਪਿੰਡ ਵਾਲੇ ਲੋਕ ਪੈਸਾ ਦੇ ਕੇ ਬਚਦੇ ਨਹੀਂ ਹੈਗੇ। ਕੰਮ ਤਾਂ ਉਹਨਾਂ ਨੂੰ ਚਾਹੀਦਾ ਬੈਸਟ ਇੱਕ ਨੰਬਰ ਦਾ, ਵੀ ਜਿੱਥੇ ਮੈਂ ਜਾਣਾ ਤਾਂ ਮੈਂ ਅਲੱਗ ਹੀ ਲੱਗਾਂ, ਹੈ ਨਾ। ਅਤੇ ਪੈਸੇ ਉਹ ਵੀ 100 ਰੁਪਏ ਸਟਿਚਿੰਗ, 120 ਰੁਪਏ ਸਟਿਚਿੰਗ, ਉਹ ਵੀ ਅੰਡਰਲੋਕ ਫੁੱਲ ਕਰਕੇ। ਆਹ ਦੇਖੋ ਆਹ ਬਣ ਗਿਆ ਜੀ ਆਪਣਾ ਗਲਾ, ਦੇਖੋ ਕਿੰਨਾ ਘੈਂਟ ਬਣਿਆ, ਹੈ ਨਾ। ਬਸ ਇੱਥੇ ਆਪਾਂ ਕਰਦੇ ਵੀਡੀਓ ਦਾ ਐਂਡ। ਹੁਣ ਮੈਨੂੰ ਲਾਉਣ ਦਿਓ ਪੱਖਾ, ਗਰਮੀ ਬਹੁਤ।